ਲੋਕ ਦੋਨਾਂ ਪਾਰਟੀਆਂ ਤੋਂ ਕਾਂਗਰਸ ਤੇ ਅਕਾਲੀ ਦਲ ਤੋਂ ਦੁਖੀ ਨੇ, ਬਹੁਤ ਵਾਰੀ ਉਹਨਾਂ ਨੂੰ ਪਰਖ ਚੁੱਕੇ ਨੇ। ਉਹ ਵੱਡੇ ਸੁਪਨੇ ਦਿਖਾ ਦਿੰਦਾ, ਅਗਲੀ ਵਾਰ ਲੱਗਦਾ ਯਾਰ ਹੁਣ ਇਹ ਠੀਕ ਹੋ ਗਿਆ ਹੋਣਾ, ਪਰ ਜਦੋਂ ਉਹ ਗੱਦੀ 'ਤੇ ਬਹਿੰਦਾ ਉਹ ਵੀ ਫਿਰ ਉਹੀ ਰੱਟ ਲਾਉਂਦਾ, ਖਜ਼ਾਨਾ ਖਾਲੀ ਖਜ਼ਾਨਾ ਖਾਲੀ, ਅਤੇ ਆਪਣਿਆਂ ਨੂੰ ਦੇਣ ਵਾਸਤੇ ਕਦੇ ਖਜ਼ਾਨਾ ਖਾਲੀ ਨੂੰ। ਸੋ ਇਸ ਕਰਕੇ ਕੈਪਟਨ ਸਾਹਿਬ ਅਤੇ ਬਾਦਲ ਸਾਹਿਬ ਆਪਸ 'ਚ ਰਲੇ ਹੋਏ ਨੇ, ਅਤੇ ਇਹ ਕਹਿਣਾ ਜਾਂਚ ਦੇ ਦੌਰਾਨ ਹੀ ਕਿ ਬਾਦਲਾਂ ਦਾ ਕੋਈ ਕਸੂਰ ਹੀ ਹੈ ਨਹੀਂ, ਜਿਹੜੀ ਬੋਲੀ ਵਿੱਚ ਮਾਨਾਂ ਲਈਆਂ ਲੋਰੀਆਂ ਉਸੇ ਕੋਲੋਂ ਕਿਉਂ ਰੱਖੀ ਅਸੀਂ ਚੋਰੀਆਂ। ਪੰਜਾਬ ਬੋਲਦਾ ਮੁਹਿੰਮ ਤਹਿਤ ਸੰਗਰੂਰ ਤੋਂ ਸਾਂਸਦ ਤੇ ਆਪ ਪਾਰਟੀ ਪ੍ਰਧਾਨ ਭਗਵੰਤ ਮਾਨ ਵੱਲੋਂ ਵੱਖ ਵੱਖ ਇਲਾਕਿਆਂ 'ਚ ਪ੍ਰਚਾਰ ਕੀਤਾ ਜਾ ਰਿਹਾ। ਇਸੇ ਤਹਿਤ ਉਹ ਬਠਿੰਡਾ ਪਹੁੰਚੇ। ਇਸ ਮੌਕੇ ਮਾਨ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਅਕਾਲੀ ਦਲ ਤੇ ਕੈਪਟਨ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ। ਮਾਨ ਨੇ ਕਿਹਾ ਕਿ ਬੇਅਦਬੀ ਮਾਮਲੇ 'ਚ ਕੈਪਟਨ ਬਾਦਲ ਨੂੰ ਵਿਚਾਰੇ ਨੇ, ਤੇ ਨਾਲ ਹੀ ਉਹਨਾਂ ਜ਼ਿਮਨੀ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਕਰਨ ਦੀ ਵੀ ਗੱਲ ਆਖੀ। ਜਿਹੜਾ ਸਾਡਾ ਪੰਜਾਬ ਬੋਲਦਾ ਹੈ ਚੱਲਦਾ, ਜਿਹੜਾ ਮੁਹਿੰਮ ਸਾਡੀ ਜਿਹਦੇ ਤਹਿਤ ਇਹ 7ਵਾਂ ਪ੍ਰੋਗਰਾਮ ਹੈ। ਇਦੋਂ ਪਹਿਲਾਂ ਅਸੀਂ ਮੁਕੇਰੀਆਂ, ਜਲਾਲਾਬਾਦ, ਬਠਿੰਡਾ ਦਿਹਾਤੀ ਦਾ ਪਿੰਡ ਪਥਰਾਲਾ ਹੈ ਨਾ, ਅਤੇ ਉੱਧਰੋਂ ਅਮਰਗੜ੍ਹ ਹਲਕੇ ਦੇ ਵਿੱਚ ਕਰ ਚੁੱਕੇ ਹਾਂ। ਕੱਲ੍ਹ ਨੂੰ ਦਾਖਾ ਪਿੰਡ ਦਾ ਆਪਣਾ ਪਾਇਲ ਦਾ ਹਲਕਾ ਹੈ ਉੱਥੇ ਦਾ। ਸੋ ਇੱਥੇ ਉਸ ਤੋਂ ਬਾਅਦ ਫਿਰ ਅਸੀਂ ਜਿਹੜੀਆਂ 4 ਬਾਈ ਇਲੈਕਸ਼ਨ ਹੋ ਰਹੀਆਂ ਨੇ ਉਹਨਾਂ 4 ਦੇ ਵਿੱਚ ਮੈਂ ਜਾਊਂਗਾ, ਜਿੱਥੇ ਵੀ ਵਰਕਰ ਵਲੰਟੀਅਰ ਬੁਲਾਉਣਗੇ ਪਾਰਟੀ ਦੇ, ਅਤੇ ਪੂਰਾ ਡਟ ਕੇ ਪ੍ਰਚਾਰ ਕਰਾਂਗੇ ਅਤੇ ਇੱਕ ਟੀਮ ਦੀ ਤਰ੍ਹਾਂ ਅਸੀਂ ਲੜਾਂਗੇ। ਦੇਖੋ ਲੋਕ ਦੋਨਾਂ ਪਾਰਟੀਆਂ ਤੋਂ ਕਾਂਗਰਸ ਅਤੇ ਅਕਾਲੀ ਦਲ ਤੋਂ ਦੁਖੀ ਨੇ, ਬਹੁਤ ਵਾਰੀ ਉਹਨਾਂ ਨੂੰ ਪਰਖ ਚੁੱਕੇ ਨੇ। ਹਰ ਵਾਰੀ ਲੋਕ ਜਿਹੜੇ ਨੇ ਉਹ ਧੋਖੇ ਦਾ ਸ਼ਿਕਾਰ ਹੀ ਹੁੰਦੇ ਨੇ, ਉਹਨਾਂ ਨਾਲ ਚੀਟਿੰਗ ਹੁੰਦੀ ਹੈ। ਉਹ ਵੱਡੇ ਸੁਪਨੇ ਦਿਖਾ ਦਿੰਦਾ, ਅਗਲੀ ਵਾਰ ਲੱਗਦਾ ਯਾਰ ਹੁਣ ਇਹ ਠੀਕ ਹੋ ਗਿਆ ਹੋਣਾ, ਪਰ ਜਦੋਂ ਉਹ ਗੱਦੀ 'ਤੇ ਬਹਿੰਦਾ ਉਹ ਵੀ ਫਿਰ ਉਹੀ ਰੱਟ ਲਾਉਂਦਾ, ਖਜ਼ਾਨਾ ਖਾਲੀ ਖਜ਼ਾਨਾ ਖਾਲੀ, ਅਤੇ ਆਪਣਿਆਂ ਨੂੰ ਦੇਣ ਵਾਸਤੇ ਕਦੇ ਖਜ਼ਾਨਾ ਖਾਲੀ ਨੂੰ। ਸੋ ਇਸ ਕਰਕੇ ਕੈਪਟਨ ਸਾਹਿਬ ਅਤੇ ਬਾਦਲ ਸਾਹਿਬ ਆਪਸ 'ਚ ਰਲੇ ਹੋਏ ਨੇ। ਉਹਨਾਂ ਦਾ ਕੈਪਟਨ ਸਾਹਿਬ ਦਾ ਇਹ ਕਹਿਣਾ ਕਿ ਜਦਕਿ ਇੱਕ ਪਾਸੇ ਜਾਂਚ ਚੱਲ ਰਹੀ ਹੈ, ਅਤੇ ਇਹ ਕਹਿਣਾ ਜਾਂਚ ਦੇ ਦੌਰਾਨ ਹੀ ਕਿ ਬਾਦਲਾਂ ਦਾ ਕੋਈ ਕਸੂਰ ਹੀ ਹੈ ਨਹੀਂ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦ ਵਿੱਚ, ਇੱਥੋਂ ਤਾਂ ਬਿਲਕੁਲ ਹੀ ਸਿੱਧ ਹੋ ਗਿਆ ਕਿ ਉਹ ਆਪਸ ਦੇ ਵਿੱਚ ਇਕੱਠੇ ਨੇ ਅਤੇ ਇੱਕ ਦੂਜੇ ਨੂੰ ਕੇਸਾਂ ਤੋਂ ਬਚਾਉਂਦੇ ਨੇ। ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਜੇ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿਣਾ। ਦੇਖੋ ਪੰਜਾਬੀ ਬੋਲੀ ਐਡੇ ਅਮੀਰ ਵਿਰਸੇ ਵਾਲੀ ਬੋਲੀ ਹੈ ਕਿ ਇਹਦੇ ਬਾਰੇ ਤਾਂ ਸੋਚ ਹੀ ਨਹੀਂ, ਸੁਪਨੇ 'ਚ ਵੀ ਨਾ ਸੋਚੇ ਕਿ ਕੋਈ ਸਾਡੇ ਉੱਤੇ ਕੋਈ ਹੋਰ ਭਾਸ਼ਾ ਸਾਡੇ 'ਤੇ ਕੋਈ ਥੱਪ ਦੂਗਾ। ਜਿਹੜੀ ਬੋਲੀ ਵਿੱਚ ਮਾਨਾਂ ਲਈਆਂ ਲੋਰੀਆਂ ਉਸੇ ਕੋਲੋਂ ਕਿਉਂ ਰੱਖੀ ਅਸੀਂ ਚੋਰੀਆਂ। ਸੋ ਇਹ ਸਾਡੀ ਜਿਹੜੀ ਮਾਂ ਬੋਲੀ ਹੈ ਉਹਦੇ ਵਿੱਚ ਮੇਰੇ ਖਿਆਲ ਨਹੀਂ ਕੋਈ ਦੁਨੀਆ ਭਰ ਦੀ ਭਾਸ਼ਾ ਦੇ ਵਿੱਚ ਇੰਨੇ ਰੰਗ ਹੋਣਗੇ ਜਿੰਨੀਆਂ ਬਣਨਗੀਆਂ ਸਾਡੀ ਬੋਲੀ 'ਚ ਨੇ। ਸੋ ਸਾਨੂੰ ਮਾਣ ਇਸ ਗੱਲ ਦਾ ਕਿ ਸਾਡੀ ਬੋਲੀ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਛਾਈ ਹੋਈ ਹੈ। ਬਾਲੀਵੁੱਡ ਦੇ ਜਿਹੜੇ ਫਿਲਮਕਾਰ ਨੇ ਉਹ ਵੀ ਨਹੀਂ, ਜਿੰਨਾ ਚਿਰ 2-3 ਗਾਣੇ ਪੰਜਾਬੀ ਬੀਟ ਦੇ ਜਾਂ ਪੰਜਾਬੀ ਕਹਾਣੀਆਂ, ਮਾਚਿਸ ਫਿਲਮ ਪੰਜਾਬੀ ਕਹਾਣੀ, ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ ਪੰਜਾਬੀ ਕਹਾਣੀ, ਜਬ ਵੀ ਮੈਂ ਪੰਜਾਬੀ ਕਹਾਣੀ, ਵੱਡੀਆਂ ਵੱਡੀਆਂ ਫਿਲਮਾਂ ਜਿਹੜੀਆਂ ਨੇ ਉਹਨਾਂ ਦੀਆਂ ਕਹਾਣੀਆਂ ਪੰਜਾਬੀ ਬੇਸ ਜਾਂ ਪੰਜਾਬੀ ਪਰਿਵਾਰਾਂ ਨਾਲ ਰਿਲੇਟਡ ਜਾਂ ਫਿਰ ਪੰਜਾਬੀ ਗਾਣੇ। ਸੋ ਬਾਲੀਵੁੱਡ ਵੀ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ ਉਹਨਾਂ ਚਿਰ ਜਿੰਨਾ ਚਿਰ ਪੰਜਾਬੀ ਗਾਣੇ ਜਾਂ ਪੰਜਾਬੀ ਸਟੋਰੀ ਬੇਸ ਨਾ ਹੋਵੇ। ਸੋ ਸਾਡੀ ਬੋਲੀ ਜਿਹੜੀ ਆ ਉਹ ਅਸੀਂ ਪਿਆਰ ਕਰਦੇ ਹਾਂ। ਭਗਵੰਤ ਮਾਨ ਵੱਲੋਂ ਸ਼ੁਰੂ ਕੀਤੀਆਂ ਮੁਹਿੰਮਾਂ ਦੇ ਸਦਕੇ ਉਹ ਵੱਖ ਵੱਖ ਇਲਾਕਿਆਂ 'ਚ ਆਪਣਾ ਪ੍ਰਚਾਰ ਜ਼ੋਰ ਨਾਲ ਕਰ ਰਹੇ ਨੇ, ਤੇ ਜ਼ਿਮਨੀ ਚੋਣਾਂ ਲਈ ਵੀ ਉਹ ਜ਼ੋਰਦਾਰ ਪ੍ਰਚਾਰ ਕਰਨਗੇ। ਬਠਿੰਡਾ ਤੋਂ ਬਿਊਰੋ ਰਿਪੋਰਟ, ਚੈਨਲ ਪੰਜਾਬ। ਹਰ ਲੇਟੈਸਟ ਖਬਰ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਚੈਨਲ ਪੰਜਾਬ ਨੂੰ ਕਰੋ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਦਾ ਬਟਨ।